ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ ਪੰਜਾਬੀ ਕੁਕਿੰਗ ਐਂਡ ਪੰਜਾਬੀ ਕਲਚਰ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਸ਼ਾਮ ਦਾ ਟਾਈਮ ਹੋ ਗਿਆ ਜੀ, 4 ਵੱਜ ਗਏ। ਅੱਜ ਹੈਗੀ ਹੈ ਦੀਵਾਲੀ ਤੇ ਸਭ ਤੋਂ ਪਹਿਲਾਂ ਤਾਂ ਮੇਰੀ ਆਲ YouTube ਫੈਮਿਲੀ ਨੂੰ ਤੇ ਆਲ ਮੇਰੇ ਵੀਵਰਸ ਨੂੰ ਹੈਪੀ ਦੀਵਾਲੀ ਜੀ। ਦੀਵਾਲੀ ਦੀਆਂ ਲੱਖ ਲੱਖ ਵਧਾਈਆਂ। ਤੁਸੀਂ ਦੀਵਾਲੀ ਜਿਹੜੀ ਹੱਸਦੇ ਖੇਡਦੇ ਮਨਾਓ ਤੇ ਹਰ ਸਾਲ ਤੁਹਾਡੀ ਦੀਵਾਲੀ ਇੱਦਾਂ ਹੀ ਹੱਸਦੇ ਖੇਡਦੇ ਆਉਂਦੀ ਰਹੇ ਜੀ। ਖੁਸ਼ੀਆਂ ਮਨਾਉਂਦੇ ਰਹੋ ਤੁਸੀਂ। ਤੇ ਮੈਂ ਲੈ ਕੇ ਆਉਣ ਲੱਗੀ ਜੀ ਹੁਣ ਦੀਵੇ ਬਾਹਰੋਂ। ਕੰਮ ਕਾਰ ਆਪਣੇ ਸਾਰੇ ਨਵੇੜ ਲਏ। ਮੰਮੀ ਨੇ ਸਬਜ਼ੀ ਬਣਾਤੀ ਤੇ ਹੁਣ ਗੁੰਨਣ ਲੱਗੇ ਨੇ ਆਟਾ ਹਨਾ। ਤੇ ਫਿਰ ਮੰਮੀ ਜਾਣਗੇ ਧਾਰ ਕੱਢਣ ਤੇ ਮੈਂ ਆਪਣਾ ਇੱਥੇ ਹੋਰ ਤਿਆਰੀ ਕਰਦੀ ਹਾਂ ਸਾਰੀ। ਦੀਵੇ ਲਾਣੇ ਨੇ ਹਨਾ। ਅੱਜ ਤਾਂ ਆਪਾਂ ਸਾਰੇ ਕਿਤੇ ਦੀਵੇ ਲਾਣੇ ਹੁੰਦੇ ਆ। ਗੁਰਦੁਆਰੇ 'ਚ ਸਾਰੀ ਜਗ੍ਹਾ ਤੇ ਦੀਵੇ ਲਾਏ ਜਾਂਦੇ ਆ ਤੇ ਆਪਾਂ ਕਰਦੇ ਹਾਂ ਜੀ ਦੀਵੇ ਲਾਉਣ ਦੀ ਤਿਆਰੀ। ਤੇ ਬਾਕੀ ਫਿਰ ਤੁਹਾਨੂੰ ਸਾਰੀ ਫੈਮਿਲੀ ਨੂੰ ਮਿਲਾਵਾਂਗੇ। ਆ ਦੇਖੋ ਮੈਂ ਇਹ ਵਾਲਾ ਬਲੂ ਕਲਰ ਦਾ ਸੂਟ ਪਾ ਲਿਆ। ਇੱਦਾਂ ਇਹਦੇ ਉੱਪਰੋਂ ਕਢਾਈ ਕਰੀ ਹੋਈ ਜਿਹੜੀ। ਉਸ ਤੋਂ ਪਹਿਲਾਂ ਫਰੈਂਡ ਜੇ ਤੁਸੀਂ ਮੇਰੇ ਚੈਨਲ ਦੇ ਨਵੇਂ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜੇ ਤੁਹਾਨੂੰ ਮੇਰੀ ਵੀਡੀਓਜ਼ ਪਸੰਦ ਆਉਂਦੀਆਂ ਤਾਂ ਪਲੀਜ਼ ਮੈਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਕਿਉਂਕਿ ਅੱਜ ਹੈਗੀ ਹੈ ਦੀਵਾਲੀ। ਦੀਵਾ ਦੀਵਾ ਵਾਲੀਏ ਦੀਵਾਲੀ ਬਣ ਜਾਂਦੀ ਹੈ। ਤੇ ਅੱਜ ਹੈਗਾ ਜੀ ਬੰਦੀ ਛੋੜ ਦਿਵਸ ਦੀਆਂ ਵੀ ਤੁਹਾਨੂੰ ਲੱਖ ਲੱਖ ਵਧਾਈਆਂ ਜੀ। ਚਲੋ ਜੀ ਆਪਾਂ ਚੱਕ ਕੇ ਲਿਆਉਂਦੇ ਦੀਵੇ ਬਾਹਰੋਂ। ਦੀਵੇ ਆਪਣੇ ਸੁੱਕ ਗਏ, ਮੈਨੂੰ ਲੱਗਦਾ ਕੱਪੜੇ ਵੀ ਸੁੱਕ ਗਏ ਹੋਣਗੇ। ਕੱਪੜੇ ਤਾਂ ਚਲੋ ਬਾਅਦ 'ਚ ਉਹ ਕਰੂੰਗੇ ਚੱਕੂਗੇ, ਪਹਿਲਾਂ ਦੀਵੇ ਚੱਕ ਲੈਂਦੇ ਹਾਂ। ਤੇ ਅੱਜ ਪਾਏ ਹੋਏ ਨੇ ਮਿਰਚ ਭੁੱਲੀਆਂ ਵਾਲੇ ਕਾਂਟੇ, ਮੰਮੀ ਦੇ ਨੇ ਇਹ। ਲੋ ਜੀ ਆਪਾਂ ਸਾਰੇ ਚੂੜਿਆਂ ਨਾਲ ਟੱਪ ਚੱਕ ਲੈਂਦੇ ਹਾਂ। ਬਸ ਫਿਰ ਜਿੰਨੇ ਵੀ ਆਪਾਂ ਨੂੰ ਨਾ ਦੀਵੇ ਦੇਣੇ ਹੋਣਗੇ ਕਿਤੇ ਵੀ ਲਗਾਉਣ ਵਾਸਤੇ ਆਪਾਂ ਲਿਫਾਫਿਆਂ 'ਚ ਪਾਈ ਜਾਵਾਂਗੇ। ਤੇ ਘਿਓ ਜਿੱਥੇ ਘਿਓ ਦੇ ਲਗਾਉਣੇ ਉੱਥੇ ਘਿਓ ਦੇ, ਜਿੱਥੇ ਦੇਸੀ ਘਿਓ ਦੇ ਲਗਾਉਣੇ ਉੱਥੇ ਦੇਸੀ ਘਿਓ ਦੇ। ਆ ਜਾਓ ਉਦਮੀ। ਹਾਂ ਉੱਤਰ ਬਾਪੂ ਜੀ ਪਿੱਛੇ ਮੈਂ ਸੌਂਗ ਲੈ ਕੇ ਆਣਾ। ਲੈ ਕੇ ਨਹੀਂ ਆਏ। ਕੌਣ ਕਹਿ ਰਿਹਾ ਸੌਂਗ ਲੈ ਕੇ ਆਣਾ? ਖੇਤਾਂ में आज ਲੈ ਦੀਵੇ ਪਾ ਦੇ ਵਿੱਚ ਚੱਕ ਲੈ। ਹਾਏ ਆਇਆ ਨਹੀਂ ਨਾ ਐਨੀ। ਲਓ ਜੀ ਮੇਰਾ ਉਦੋਂ ਵੀ ਤਿਆਰ ਹੋ ਗਿਆ। ਸਰਦਾਰ ਜੀ ਗਏ ਹੋਏ ਮਠਿਆਈ ਦੇ ਡੱਬੇ ਲੈਣ ਕਿਉਂਕਿ ਅੰਕਲ ਜੀ ਨੇ ਵੀ ਆਪਣੇ ਡੱਬੇ ਦੇ ਚਾਹੀਦੇ। ਇਸ ਵਾਰੀ ਖੋਆ ਤਾਂ ਆਪਾਂ ਤੋਂ ਕੱਟ ਨਹੀਂ ਹੋਇਆ ਹੈਗਾ ਕਿਉਂਕਿ ਬਿਮਾਰ ਹੋ ਰਹੇ ਨਾ ਟਾਈਮ ਲੱਗਿਆ। चलो जी पर दीवे चक लेने फिर हम थोड़ी देर बाद मिलते हैं। लो जी मेरे सरदार जी ले आए इन्नी सारी मिठाई। असं क्या थोड़ी मिठाई ले आयो घर तो सानू कही ना ये नहीं लेना ये नहीं लेना। हूँ अपनी मर्जी की मिठाई पट्टे चक ये ले आए थे आप कल मोरचों चना बर्फी। बर्फी में 2 डब्बे चने बर्फी के। ये है बेसन के लड्डू। ये है काजू टोडा बर्फी। गिलास है जेडे अपने गिलास ले देखो देखो मम्मी ठीक है ना गिलास? ठीक है। ये गिलास ने जी 12 गिलास लेंदे अपने। वो एक अंदर रह गया वो चक के लिया डब्बा। उदों भी चॉकलेट भी रख लो बाद में खा लूँगा। लो जी ये हो गई अपनी बर्फियाँ। सब तो पहले तो अपने जोत जगा लेने हट हट की। हाँ
अच्छा वो उधर दूसरी मोमबत्तियाँ भी लेके आया एक फैंसी अच्छा ना मोमबत्तियाँ हैं कई नहीं है फैंसी मिलेंगी तो क्या था मम्मा रहने दे खेल खीना अखरोट खा मत्था टेक के खावांगे गला तो पहले ही खराब हुआ है आवाज तो पहले ही नहीं आ रही हैगी हंसिया भी नहीं जाता है घुग्गी की आवाज हुई हुई है अजीब जी देखी कबाड़ के अंदर रखा दीवा लो जी मैं ते सरदार जी ते उदम असी चले दीवे रखन ले पुत्त थोड़ा जिहा ते नाले गुरुद्वारा साहब च ਆਪਾਂ ਮੱਥਾ ਟੇਕਣ ਚੱਲੇ ਆ ਬਾਕੀ ਘਰੇ ਤਾਂ ਆਪਾਂ ਨੇ ਹੱਟ ਬਾਲ ਲਈ ਆ ਕੇ ਫਿਰ ਆਪਾਂ ਕੁੱਜੀਆਂ ਵਗੈਰਾ ਭਰਾਂਗੇ ਹਨਾ ਪਾਪਾ ਜੀ ਨੂੰ ਆਪਾਂ ਨੇ ਮੋਟਰਾਂ ਦੇ ਦੀਵੇ ਸਾਰੇ ਦੇ ਤੇ ਪਾਪਾ ਜੀ ਮੋਟਰਾਂ ਦੇ ਦੀਵੇ ਬਾਲ ਕੇ ਆਣਗੇ ਤੇ ਇੱਥੇ ਆਪਣੀ ਜਿਹੜੀ ਗੁੱਗਾ ਮਾੜੀ ਹੈ ਇੱਥੇ ਆਪਾਂ ਆ ਕੇ ਲਗਾ ਦਾਂਗੇ ਜਾਂ ਫਿਰ ਮੰਮੀ ਲਗਾ ਆਣਗੇ मेरा ना सिर भारी भारी होया पे सिर बहुत दुख रहा है गोली ले गोली ले लेंदी गोली तो खोही लगाए की लाना पहला बत्ती में दो दी मेरा आदि वक्त रखना है उधर आदि वो उधर रख दो इन्हें रख लियो अंदर खिलना उठी बाल लेंगे हाथ तो ले मेरे नहीं तो लो जी पता नहीं गुरुद्वारा साहब के दर्शन करवाने हैं चलो जा रहे थे 3 जने बैठ गए बुलेट पर हवा है नहीं हूँ उरे रास्ते में हवा भरनी पैगी ना दब गया था लो
ਲਓ ਜੀ ਆਪਾਂ ਗੁਰਦੁਆਰਾ ਸਾਹਿਬ 'ਚ ਮੱਥਾ ਟੇਕ ਕੇ ਘਰੇ ਆ ਗਏ ਸੀਗੇ। ਫਿਰ ਸਰਦਾਰ ਜੀ ਜੱਸੂ ਤੇ ਹਰਸ਼ ਨਾਲ ਮੇਰੇ ਦਿਓਰ ਨਾਲ ਚਲੇ ਗਏ, ਕਹਿੰਦੇ ਅੱਗੇ ਮੇਰੇ ਨਾਲ ਜਾਇਆ ਨਾ, ਤੇ ਮੈਂ ਤੇ ਉਦੋਂ ਗੱਡੀ ਲੈ ਕੇ ਘਰ ਆ ਗਏ। ਤੇ ਹੁਣ ਆਪਾਂ ਭਰਦੇ ਹਾਂ ਜੀ ਕੁੱਜੀਆਂ। ਦਾਦੀ ਮੰਮਾ ਨੂੰ ਬੁਲਾ ਲਿਆ ਪੁੱਤ ਪਿੱਛੇ ਦੇ ਦੁੱਧ ਹਜੇ ਧਾਰ ਤਾਂ ਕੱਢੀ। ਦਾਦੀ ਮੰਮਾ ਨੂੰ ਬੁਲਾ ਲਿਆ। ਅੰਕਲ ਅੰਕਲ ਹੈ ਤਾਰ ਨਹੀਂ ਗੱਡੀ। ਦੇਖ ਪਿੱਛੇ ਦਾਦੀ ਮੰਮਾ, ਦੇਖੀ ਪਿੱਛੇ। ਕੁੱਜੀ ਅੰਕਲ ਵੀ ਆ ਗਿਆ। ਲੋ ਜੀ ਆਪਾਂ ਕੁੱਜੀਆਂ ਭਰ ਲੈਂਦੇ ਆ ਹੁਣ। ਪੂਰੀ ਪ੍ਰਸ਼ਾਦ ਤੇ ਗੋਭੀ ਦੀ ਸਬਜ਼ੀ ਆਪਣੀ ਬਣ ਗਈ। ਲੋ ਜੀ ਇਹਨਾਂ ਦੇ ਵਿੱਚ ਨਾ ਆਪਾਂ ਸਾਰਾ ਸਮਾਨ ਇੱਕ ਇੱਕ ਪਾ ਦੇਣਾ ਹੈ ਆਪਣੀ ਕੁੱਜੀਆਂ ਦੇ ਵਿੱਚ। ਅੱਜ ਦਾ ਦਿਨ ਜਿਹੜਾ ਬਹੁਤ ਜ਼ਿਆਦਾ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਕੁੱਜੀਆਂ 'ਚ ਸਾਰਾ ਸਮਾਨ ਪਾਇਆ ਜਾਂਦਾ ਹੈ, ਜਿੰਨਾ ਵੀ ਸਮਾਨ ਹੁੰਦਾ ਹੈ ਨਾ ਸਾਰਾ ਆਪਣੀ ਕੁੱਜੀਆਂ ਭਰੀਆਂ ਜਾਂਦੀਆਂ ਨੇ ਇਹ। ਆਪਾਂ ਤਿਆਰੀ ਕਰਕੇ ਰੱਖ ਲਾਂਗੇ। ਫਿਰ ਜਦੋਂ ਸਾਰੇ ਜਣੇ ਆ ਜਾਣਗੇ, ਪਾਪਾ ਜੀ ਸਰਦਾਰ ਜੀ ਆ ਜਾਣਗੇ, ਫਿਰ ਆਪਾਂ ਟੇਕਾਂਗੇ ਮੱਥਾ। ਬਾਕੀ ਤੁਸੀਂ ਦੱਸਿਓ ਵੀ ਤੁਸੀਂ ਜਿਹੜੀ ਦੀਵਾਲੀ ਉਹ ਕਿੱਦਾਂ ਮਨਾਈ ਹੈ। ਲੋ ਜੀ ਇਹ ਹੈਗੇ ਚਮਚਮ। है मेरे पीछे है केड़ा मुंडा अंकल गल भी आया कोई मुंडा अच्छे जी बर्फी रह गई अपनी रखनी पर कुजियां अपनी पूरी तरह भर गई ने विच आना नहीं समान ऐदा ही रख लेंगे केला रख देने कुजियां दे कोल। अपना जिन्हें जिन्हें जेड़ी जेड़ी चीज लेनी होगी चक चक के खाई जाएंगे। बाकी समान अपा लिफाफे च पा के रख लेंगे। पापा जी साडे नूं मिठा ज़्यादा पसंद है। पापा जी ने सब तो पहले चकना है खेल। खेल खा के ज़्यादा खुश ने पापा जी साडे। जदों असीं छोटे हुंदे सीगे ना असीं मिठा नहीं खांदे सीगे। साडी मेरी आदत सी कि मैं पूरियां प्रसाद भी नहीं खाना, पूरियां नाल गोभी की सब्जी खांदी सी। पर मेरी हुण भी यही आदत है। जी पूरी तरह सजा लेंगे। इन्ने सारे जने अपना आ जाएंगे।
ਜੀ ਨੂੰ ਤੇ ਉਧਰ ਨੂੰ ਜ਼ਿਆਦਾ ਅਖਰੋਟ ਪਸੰਦ ਹੈ। ਪਾਪਾ ਜੀ ਨੂੰ ਤੇ ਅਖਰੋਟ ਪਸੰਦ ਨਹੀਂ। ਤੁਸੀਂ ਦੇਖਿਓ ਇਹਨਾਂ ਨੇ ਅਖਰੋਟ ਖਾਣੇ ਸਭ ਤੋਂ ਪਹਿਲਾਂ ਸਾਡੇ ਨਾਲ। वो कुछ नहीं मिला क्या जिस पर यो दी मेरे खर्च रहे बापू जी ने क्या राय बने तो ਇਹਨਾਂ ਆਪਾਂ ਸਾਰੀ ਰਾਤ ਬਾਲ ਕੇ ਰੱਖਦੇ ਇੱਕ ਜੋਤ ਬਲੀ ਰਹਿੰਦੀ ਹੈ ਸਾਰੀ ਰਾਤ। ਆਵਾਂ ਨਾ ਲੈ ਮੈਂ ਵੀ ਆਪਣਾ ਕੰਮ ਨਿਬੇੜ ਕੇ ਆਵਾਂ। ਇਹੋ ਪੁੱਛ ਲਿਆ ਨਾ मम्मा ले किसका गिफ्ट है ਤੇਰਾ मेरा तो के लिए भांडे हैं